का डले बाद होना है क्योंकि पहले ही प्रबंधक ने 2:30 बजे का टाइम दिता हुआ है, पर मैनों अगे जाना पै रहा क्योंकि कोई जरूरी मीटिंग आ गई है। इस करके प्रोग्राम के बीच में दो मंत्री साहबान छड के जा रहा है। मुख्यमंत्री चरणजीत सिंह चन्नी आज गुरदासपुर में करवाए जा रहे राज्य स्तरीय क्रिसमस कार्यक्रम में शामिल होने के लिए पहुंचे। जैसे ही वह पहुंचे तो उन्होंने देखा कि पंडाल खाली पड़ा हुआ है, इसलिए उन्होंने भाषण तो दिया लेकिन शीघ्र ही बहाना बनाकर वहां से चले गए। इसका सोशल मीडिया पर काफी मजाक उड़ाया जा रहा है, खासकर श्रोमणी अकाली दल के नेताओं की ओर से खाली पंडाल को बार बार शेयर किया जा रहा है। ਸਾਰਿਆਂ ਕ੍ਰਿਸਮਸ ਦੀ ਬਹੁਤ ਬਹੁਤ ਵਧਾਈ ਹੋਵੇ। ਡੇਢ ਘੰਟਾ ਬਾਅਦ ਹੋਣਾ ਹੈ ਕਿਉਂਕਿ ਪਹਿਲੇ ਹੀ ਪ੍ਰਬੰਧਕਾਂ ਨੇ 2:30 ਵਜੇ ਦਾ ਟਾਈਮ ਦਿੱਤਾ ਹੋਇਆ, ਪਰ ਮੈਨੂੰ ਅੱਗੇ ਜਾਣਾ ਪੈ ਰਿਹਾ ਕਿਉਂਕਿ ਕੋਈ ਜ਼ਰੂਰੀ ਮੀਟਿੰਗ ਆ ਗਈ ਹੈ। ਇਸ ਕਰਕੇ ਪ੍ਰੋਗਰਾਮ ਦੇ ਵਿੱਚ ਮੈਂ ਦੋ ਮੰਤਰੀ ਸਾਹਿਬਾਨ ਨੂੰ ਛੱਡ ਕੇ ਜਾ ਰਿਹਾ। ਡੇਢ ਘੰਟਾ ਬਾਅਦ ਹੋਣਾ ਹੈ ਕਿਉਂਕਿ ਪਹਿਲੇ ਹੀ ਪ੍ਰਬੰਧਕਾਂ ਨੇ 2:30 ਵਜੇ ਦਾ ਟਾਈਮ ਦਿੱਤਾ ਹੋਇਆ, ਪਰ ਮੈਨੂੰ ਅੱਗੇ ਜਾਣਾ ਪੈ ਰਿਹਾ ਕਿਉਂਕਿ ਕੋਈ ਜ਼ਰੂਰੀ ਮੀਟਿੰਗ ਆ ਗਈ ਹੈ। ਇਸ ਕਰਕੇ ਪ੍ਰੋਗਰਾਮ ਦੇ ਵਿੱਚ ਮੈਂ ਦੋ ਮੰਤਰੀ ਸਾਹਿਬਾਨ ਨੂੰ ਛੱਡ ਕੇ ਜਾ ਰਿਹਾ। ਡੇਢ ਘੰਟਾ ਬਾਅਦ ਹੋਣਾ ਹੈ ਕਿਉਂਕਿ ਪਹਿਲੇ ਹੀ ਪ੍ਰਬੰਧਕਾਂ ਨੇ 2:30 ਵਜੇ ਦਾ ਟਾਈਮ ਦਿੱਤਾ ਹੋਇਆ, ਪਰ ਮੈਨੂੰ ਅੱਗੇ ਜਾਣਾ ਪੈ ਰਿਹਾ ਕਿਉਂਕਿ ਕੋਈ ਜ਼ਰੂਰੀ ਮੀਟਿੰਗ ਆ ਗਈ ਹੈ। ਇਸ ਕਰਕੇ ਪ੍ਰੋਗਰਾਮ ਦੇ ਵਿੱਚ ਮੈਂ ਦੋ ਮੰਤਰੀ ਸਾਹਿਬਾਨ ਨੂੰ ਛੱਡ ਕੇ ਜਾ ਰਿਹਾ।